ਜੱਟ ਦੀ ਪਸੰਦ ਬੰਦੇ ਤਾਂ ਠੋਕਦੇ, ਕਦੇ ਚੰਨ ਲੱਗੇ ਕਦੇ ਨੀ ਕਬੂਤਰੀ, ਅਨਨੋਨ ਜੇ ਪਲੈਨਟ ਤੋਂ ਉਤਰੀ, ਚੜੀ ਤੇਰੇ ਤੇ ਜਵਾਨੀ ਸਾਈਕਲੋਨ ਵਰਗੀ, ਮੁੱਛ ਮੇਰੇ ਵੀ ਆ ਨਵੀਂ ਨਵੀਂ ਫੁੱਟ ਰਹੀ। ਮੈਂ ਸ਼ਰੀਫ ਯਾਦੀ ਤੇਰੇ ਲਫੜੇ ਨੇ ਬਹੁਤ ਵੇ, ਤੇਰੇ ਮੋਢੇ ਤੇਰੇ ਫੁੱਲ ਮੇਰੇ ਬੈਗ ਕੋਚਦੇ, ਜਦੋਂ ਲਾਵਾਂ ਮੈਂ ਸ਼ਕੀਨੀ ਮੇਰਾ ਰਾਹ ਰੋਕਦੇ, ਕਿ ਮੈਂ ਨੀ ਸੋਹਣੀ ਲੱਗਦੀ ਆ ਤਾਂ ਰੋਕਦੇ, ਕੱਠ ਕਾਰਾਂ ਦਾ ਤੇ ਉੱਤੋਂ ਤੇਰੇ ਯਾਰ ਟੋਪਦੇ, ਕਿਹੜੀ ਗੱਲੋਂ ਗੱਲ ਉੱਤੇ ਬੰਦੇ ਠੋਕਦੇ। ਜਿਹੜੀ ਚੀਜ਼ ਉੱਤੇ ਅੱਖ ਚੱਕ ਲਈਦੀ, ਸਾਰੀ ਉਮਰ ਲਈ ਨਾਲ ਰੱਖ ਲਈਦੀ, ਜੱਟ ਫੇਰ ਕਿੱਥੇ ਵੇਖਦੇ ਆ ਨਫੇ ਨੁਕਸਾਨ, ਸ਼ੈ ਗੱਡੀ ਵੀ ਹੋਵੇ ਨੀ ਡੱਕ ਲਈਦੀ। ਤੇਰੇ ਵਿੱਚ ਕੋਈ ਤਾਂ ਰਕਾਨੇ ਗੱਲ ਖਾਸ ਹੈ, ਤੇਰੇ ਉੱਤੇ ਗੱਭਰੂ ਦੀ ਮੁੱਕ ਗਈ ਤਲਾਸ਼ ਹੈ, ਮੇਰੇ ਬਿਨਾ ਜਿੰਨੇ ਵੀ ਤੇਰੇ ਤੇ ਅੱਖ ਰੱਖੀ